ਥੋੜ੍ਹੀ ਕਿੱਧਰ ਲੈ ਕੇ ਆਏ ਜਿਹੜੀ ਸ਼ਾਇਦ ਅਸੀਂ ਵੀ ਕਿਤੇ ਨਹੀਂ ਪਹਿਲਾਂ ਬਣਾਈ ਔਰ ਏਰੀਆ ਵੀ ਇੰਨਾ ਖੁੱਲ੍ਹਾ ਵਾ ਅਤੇ ਸਾਰੀ ਕਿਚਨ ਤੁਹਾਨੂੰ ਦਿਖਾਉਣੀ ਆ ਬਹੁਤ ਕੁਛ ਇਸ ਕਿਚਨ 'ਚ ਲਾ ਕੇ ਕੀਤਾ ਜਦੋਂ ਆਪਾਂ मटीरियल तो लैके करैलिक कि लगी है जो हार्डवेयर लगा सारा कुछ दस दिन पहले सिनेमैटिक शॉट वेखो सारे देखो किचन कि चंगी लगी शेयर कर दो जी इतना की जो तुम्हें बनाई है तो स्क्रीन के उपर नंबर चल रहा है चैनल 640-10-168 कंटैक्ट जरूर करें है ना तो देखो सिनेमैटिक शॉट वेखो किचन दिखाऊंगा काफ़ी वीड्डी किचन से सैज की गल करिए 16x20 का सैज है चौड़ाई जो 16 लंबाई है ये कट फिट का आईलैंड भी लगा वा जिसके उपर तुम्हें क्वार्ट्स का शायद लगता क्वार्ट्स लगा वा तो ये साइड से चेयर लग जाएगी ये इधर पहले स्टोरेज है सब तो पहले जो आप स्टार्टिंग तो क्रॉकरी का ही करते हैं तो यह है जी क्रॉकरी जिमें आप कह रहे थे कि कुछ बहुत कुछ अलग ही किया जिम्मे मोस्टली अपने जो इनसाइड वुडन देख रहे हो वुडन डार्क देख रहे हैं ना बट ये लाइट वुडन का प्रयोग किया कलर जो लाइट वुडन और इनसाइड जिन्हें भी बॉक्स आ सारे का कलर वाइट यही वुडन का वा आम मोस्टली जिन्हें तुम अपनी वीडियो देखो वाइट कलर होता बट जो कलर वो है कि वुडन फिर दूसरे नंबर पर जो ग्लास टेंटेड ब्लैक और प्रोफाइल भी अलग तरह की इस ब्रश ब्लैक कलर जो यूज किया गया मतलब मोस्टली आप जो यूज़ करते हैं ब्लैक प्लेन ब्लैक या ग्लॉसी ब्लैक यूज करते हैं बट ये जो प्रोफाइल का भी कलर जो आप कह दी जो मटीरियल ब्रश ब्लैक यूज किया गया और सेम नियर अबाउट 5 फुट की है जी क्रॉकरी वाली अलमीरा हैगी ये तुम जी अलमीरा होंगी क्रॉकरी वाली ये आपकी जगह के अकॉर्डिंग बना सकते हैं इन्होंने स्पेस का थोड़ी सी और इतने पर बनाई ना उस तो आप अगर शुरू खोलते चलेंगे फिर आप दो ड्रॉर बनाए ना ड्रॉर के जो हार्डवेयर का सारा हाई वुड का इनसाइड तुम देखोगे ये भी सारा वुडन मोस्टली जिन्हें भी ये सारे इनसाइड वुडन तो बाकी चीज मैं थोड़ी स्पेशल हो दसदा उस तो अगे जो गल करिए ग्रीन ड्रॉर जिन्होंने आप आटे वाली मट्टी कहते हैं उपर एक 4 इंची ड्रॉर आटे वास्ते जो मतलब आप बनाया तो दो ड्रॉर की होर प्रोविजन हैगी है ड्रॉर तुम आपकी लोड अनुसार किचन के रखवा सकते मतलब जिनी तुम लगता वा जे जिन्हें भी ड्रॉर होंगे तुम आपकी रिक्वायरमेंट के अकॉर्डिंग रख सकते हैं जिमें 8-10 ड्रॉर दते हुए मोस्टली जिन्हें भी होंगे सारे जगह के अकॉर्डिंग होंगे किचन के जो थोड़ी स्पेस काफ़ी खुली है तो तुम ड्रॉर दो वध भी लै सकते हैं अगर जी आप थोड़ी जी स्पेस दी है स्टोरेज वास्ते ये आपकी लोड अनुसार कुछ भी रख सकते हैं ना ये एक गवर्नमेंट एक चीज़ है ना हमेशा इतना अपने को 4 बास्केट वाला होंगे वा है ना ये प्रोविजन वैसे एस कॉर्नर भी आँदी है एस सैल्फ भी पा सकते एस कॉर्नर भी लगा सकते बट ये कॉर्नर मेरे हिसाब से ईजीली यूज होता और वेट कंपैसिटी भी ठीक होंगी है ना तो एक बास्केट 4-5 किलो वजन ईजीली रख के यूज कर सकते हैं और सारिया बास्केट्स बाहर आ जाए उस तो मगरों फिर आ जाता तो जो मेन चुल्हे वाला पार्ट है वो बस चुल्हा लगा हुआ जिन्हें भी ये जी अपलायंस लगे सारे आप प्रोवाइड करवाए थे ये ब्रांड की गल करिए कंपन ब्रांड है ना तो उस तो मगरों ये आप कटलरी वाला ड्रॉर है 4 इंची
ਤਾਂ ਹੋਪ ਦਾ ਸਹਿਜ ਆਪਾਂ ਰੱਖਿਆ ਜੀ 3 ਫੁੱਟ ਦੀ ਹੋਪ ਲੱਗੀ ਔਰ 3 ਫੁੱਟ ਦੀ ਆਪਣੀ ਚਿਮਨੀ ਲੱਗੀ ਨਾ ਅਤੇ ਥੱਲੇ 2 ਡਰੋਰ ਦੀ ਪ੍ਰੋਵੀਜ਼ਨ ਹੈਗੀ ਇਹ ਜਿਹੜਾ ਹੁੰਦਾ ਇਹ ਤੁਸੀਂ ਡਿਸ਼ ਰੈਕ ਦੇ ਨਿਓ ਸੋਰੀ ਉਹਦੇ 'ਚ ਵੀ ਰੱਖ ਸਕਦੇ ਜਿਵੇਂ ਮੋਸਟਲੀ ਜਿਹੜੀ ਇਹ ਹੁੰਦੀ ਇਹਨੂੰ ਇਹਦੇ ਨੇੜੇ ਰੱਖਿਆ ਜਾਂਦਾ ਪਲੇਟ ਰੈਕ ਜਿਹਦੇ ਵਿੱਚ ਤੁਸੀਂ ਭਾਂਡੇ ਜਦੋਂ ਮਤਲਬ ਸ਼ੈਂਕ ਦੇ ਵਿੱਚ ਭਾਂਡੇ ਧੋਗੇ ਇਹਦੇ ਵਿੱਚ ਰੱਖ ਸਕਦੇ ਹੋ ਉਸ ਤੋਂ ਇਹ ਜਿਵੇਂ 3 ਡਰੋਰ ਆ ਗਏ 2 ਡਰੋਰ ਇੱਧਰਲੇ ਪਾਸੇ ਜਿਹੜੇ ਇਹ ਮੇਨ ਜਿਹੜੇ ਡਰੋਰ ਆਪਣੇ ਮਤਲਬ ਸਟੋਰੇਜ ਦੀ ਜਿਹੜਾ ਸਟੋਰੇਜ ਹੁੰਦੀ ਜਿਹੜੀ ਆਪਣੇ ਚੁੱਲ੍ਹੇ ਦੇ ਨੇੜੇ ਜਾਂ ਮੂਹ ਦੇ ਨੇੜੇ ਜਿਹੜੇ ਮਤਲਬ ਆਪਾਂ ਯੂਜ਼ ਕਰਦੇ ਹੁੰਦੇ ਉਹਦੇ ਅਤੇ ਇਸਦੇ ਇਹ ਵੀ ਇੱਕ ਜਿਵੇਂ ਵੱਡੇ ਡਰੋਰ ਲਾ ਲਓ ਨਾ ਇਹ ਸਾਰੇ ਡਰੋਰ ਹੀ ਆ ਫਿਰ ਮੇਨ ਜਿਹੜੀ ਗੱਲ ਹੁੰਦੀ ਜਿਵੇਂ ਤੁਹਾਨੂੰ ਦੱਸਣਾ ਚਾਹੁੰਦਾ ਹੁਣ ਜਿਵੇਂ ਇਹਦੇ ਵਿੱਚ ਵੀ ਇੱਕ ਤੁਸੀਂ ਇਹ ਦੇਖੋ ਕਲਰ ਵਾਈਟ ਲੱਗਾ ਪਿਓਰ ਵਾਈਟ ਆ ਬਟ ਇਹ ਮੈਟ ਵਾਈਟ ਆ ਹੈ ਨਾ ਜਿਵੇਂ ਕਹਿ ਲਈਏ ਆਪਾਂ ਜਿਹੜੀ ਜਿਹੜੀ ਇਹਦੀ ਫਿਨਿਸ਼ਿੰਗ ਸੀ ਸਾਰੀ ਮੈਟ ਦੇ ਵਿੱਚ ਆ ਮੋਸਟਲੀ ਆਪਾਂ ਕਿਸੇ ਦਾ ਗਲੋਸ ਦੇ ਵਿੱਚ ਕਰਦੇ ਪਰ ਇਹ ਮੈਟ ਦੇ ਵਿੱਚ ਵੀ ਇਹਨਾਂ ਦੇ ਕਾਰਨ ਵੱਲੋਂ ਕਸਟਮਰ ਦੀ ਸਪੈਸ਼ਲ ਰਿਕੁਆਇਰਮੈਂਟ ਸੀਗੀ ਮੈਟ ਦੇ ਵਿੱਚ ਕਰਨਾ ਕਿਉਂਕਿ ਮੈਟ ਦੇ ਵਿੱਚ ਜਿਵੇਂ ਇਹ ਜਿਹੜੇ ਐਂਟੀ ਫਿੰਗਰ ਜਦੋਂ ਵੀ ਇਹਦੇ 'ਚ ਮਤਲਬ ਜਿਹੜੇ ਧੰਦਿਆਈ ਵਾਲੇ ਹੱਥ ਹੁੰਦੇ ਇਹਦੇ ਜਦੋਂ ਤੁਸੀਂ ਟੱਚ ਕਰੋਗੇ ਉਹ ਇਹ 'ਤੇ ਛੱਪਣਗੇ ਨਹੀਂ ਮਤਲਬ ਈਜ਼ੀ ਕਲੀਨ ਹੁੰਦਾ ਵਾ ਅਤੇ ਇਹਦੇ 'ਚ ਜਿਹੜੇ ਸੋਫਟ ਗਲੋਸ ਜਿਹੜੇ ਆਪਾਂ ਸ਼ੱਕ ਵਗੈਰਾ ਲਗਾਏ ਹਨ ਅਤੇ ਇਹ ਉੱਪਰ ਇੱਕ ਪਰਫਾਈਲ ਵਾਲਾ ਪੱਲਾ ਦਿੱਤਾ ਸੋਫਟ ਗਲੋਸ ਔਰ 2 ਇਹ ਉੱਪਰ ਬਾਕਸ ਹੈ ਦਰਅਸਲ ਜਿਹੜੇ ਇਹ ਡਿਜ਼ਾਈਨ ਹੁੰਦਾ ਇਹ ਤੁਸੀਂ ਆਪਦੇ ਲੋੜ ਅਨੁਸਾਰ ਕਰ ਸਕਦੇ ਹਾਂ ਇੱਥੇ ਨਹੀਂ ਉੱਪਰ ਆਉਣਾ ਇਹ ਪੱਲਾ ਇੱਥੇ ਜਾ ਕੇ ਦੋਵੇਂ ਇੱਕੋ ਜਿਹੇ ਜਿਵੇਂ ਇੱਕ ਪ੍ਰੋਫਾਈਲ ਵਾਲਾ ਪੱਲਾ ਉੱਪਰ ਇੱਕ ਥੱਲੇ ਕਰੈਲਿਕ ਵਾਲਾ ਜਾਂ ਇੱਕ ਕਰੈਲਿਕ ਵਾਲਾ ਪੱਲਾ ਉੱਪਰ ਵੀ ਜਾ ਸਕਦਾ ਇਹ ਜਸਟ ਡਿਜ਼ਾਈਨ ਹੁੰਦਾ ਕਿ ਤੁਸੀਂ ਆਪਦੇ ਅਕੋਰਡਿੰਗ ਕਰ ਸਕਦੇ ਹਾਂ ਜਿਵੇਂ ਵੀ ਇਹ ਚੇਂਜ ਕਰਨਾ ਨਾ ਇਹ 2 ਓਪਨ ਬਾਕਸ ਆ ਇਹਨੂੰ ਆਪਦੇ ਪਰਪਸ ਲਈ ਤੁਸੀਂ ਯੂਜ਼ ਕਿੰਨੀ ਕਰੰਟ ਦੀ ਲੱਗੀ ਹੈ ਇਹ ਉੱਪਰ ਇਹ ਕਵਰ ਕੀਤੇ ਹੋਏ ਹਨ ਇਹਦੇ 'ਚ ਹੋਟਾ ਔਰ ਇਹ ਸੇਮ ਡਿਜ਼ਾਈਨ ਜਦੋਂ ਤੁਸੀਂ ਲੁੱਕ ਵੇਖੋਗੇ ਚਿਮਨੀ ਦੇ ਦੋਨੋਂ ਸਾਈਡ ਤੇ ਸੇਮ ਇੱਕੋ ਜਿਹੀ ਹੋਊਗੀ ਜਿਵੇਂ ਜੇ ਉੱਧਰ ਵੀ ਪ੍ਰੋਫਾਈਲ ਵਾਲਾ ਪੱਲਾ ਤੇ ਇੱਧਰ ਵੀ ਇਹਦਾ ਦੂਜਾ ਓਪਨ ਇੱਕ ਬਿਲਕੁਲ ਐਜ ਇਟ ਇਜ਼ ਬਣਾਈ ਆ ਫੈਸਿਲਿਟੀ ਜਿਹਨਾਂ ਨੂੰ ਕਿਹਨੂੰ ਕਹਿ ਦਿੰਦੇ ਆਪਾਂ ਅਤੇ ਇੱਧਰ ਵੀ ਜਿਹੜੇ ਆਪਾਂ ਬਾਇਓਲੈਕਟਰ ਫਲੂਟ ਦੇ ਲਾਏ ਗਏ ਜਿਹੜੇ ਇਹ ਸ਼ੋਕਰ ਸਾਰੇ ਫਲੂਟ ਦੇ ਉਸ ਤੋਂ ਅੱਗੇ ਇੱਕ ਸ਼ੈਂਕ ਆ ਜਾਣਾ ਸ਼ੈਂਕ ਜਿਹੜਾ ਲੱਗਾ ਹੋਇਆ ਉਹ ਅੰਡਰ ਮਾਊਂਟ ਲੱਗਾ ਹੋਇਆ ਅਤੇ ਤੁਸੀਂ ਦੇਖੋਗੇ ਇਹ ਇੱਕ ਸ਼ਾਵਰ ਵਾਲਾ ਸ਼ੈਂਕ ਆ ਇਹ ਮਤਲਬ ਇਹ ਮਲਟੀ ਫੰਕਸ਼ਨ ਇਹਦੇ 'ਚ ਸ਼ਾਵਰ ਔਰ ਗੁੰਨ ਹੁੰਦੇ ਰਿਮੂਵਲ ਹੁੰਦੀ ਹੈ ਟੈਪ ਦੋਨੋਂ ਹੀ ਬੰਨੇ ਨੂੰ ਮੂਵ ਹੋ ਕੇ ਤੁਸੀਂ ਯੂਜ਼ ਕਰ ਸਕਦੇ ਹਾਂ ਔਰ ਸ਼ੈਂਕ ਜਿਵੇਂ ਅੱਗੇ ਵੀ ਮੈਂ ਗੱਲ ਕਰਦਾ ਜਦੋਂ ਵੀ ਫਿਟਿੰਗ ਕਰਾਉਂ ਜੇ ਤੁਸੀਂ ਇਸ ਤਰੀਕੇ ਨਾਲ ਫਿੱਟ ਕਰਵਾ ਸਕਦੇ ਹਾਂ ਤਾਂ ਬੈਸਟ ਆ ਕਿਉਂਕਿ ਇਹਦਾ ਕੀ ਹੁੰਦਾ ਜਿਹੜਾ ਪਾਣੀ ਹੈ ਈਜ਼ੀਲੀ ਵਿੱਚ ਚਲੇ ਜਾਂਦਾ ਵਾ ਔਰ ਲੀਕੇਜ ਹੋਣ ਦੇ ਘੱਟ ਚਾਂਸਸ ਆ ਜਿਵੇਂ ਤੁਸੀਂ ਬਾਅਦ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸੀਮੈਂਟ ਨਿਕਲ ਜਾਂਦਾ ਉਹ ਦਿੱਕਤ ਆਉਂਦੀ ਪਰ ਇਹ ਬੈਸਟ ਆ ਜੇ ਇੱਦਾਂ ਤੁਹਾਡਾ ਕਾਰੀਗਰ ਕਰਕੇ ਦੇਖਦਾ ਇਹ ਸਭ ਤੋਂ ਬੈਸਟ ਵੀ ਹੁੰਦਾ ਕਿ ਤੁਸੀਂ ਇਸ ਤਰੀਕੇ ਨਾਲ ਅਤੇ ਏਸੀ ਏਰੀਏ ਦੀ ਗੱਲ ਕਰੀਏ ਆਪਾਂ ਇੱਕ ਲਿਕੁਇਡ ਸ਼ੈਂਪ ਦਿੱਤਾ ਵਾ ਔਰ ਇੱਕ ਡਸਟਬੀਨ ਦੀ ਪ੍ਰੋਵੀਜ਼ਨ ਦਿੱਤੀ ਹੈ ਡਸਟਬੀਨ 2 ਵੀ ਲੱਗ ਸਕਦੇ ਆ ਬਟ ਜਿਹਦੇ 1 ਵੋਲਟ ਦੀ ਇੱਕ ਪੱਲੇ ਨਾਲ ਆਪਾਂ ਇਹ ਲਿਕੁਇਡ ਸ਼ੈਂਪ ਦਿੱਤਾ ਵਾ ਅਤੇ ਇੱਕ ਡਸਟਬੀਨ ਉਸ ਤੋਂ ਅੱਗੇ ਦੀ ਗੱਲ ਕਰੀਏ ਕਿੱਧਰ ਦੇ ਬੰਨੇ ਸਟੋਰੇਜ ਆ ਕਿਉਂਕਿ ਕਾਰਨਰ 2 ਹੋਣ ਦੇ ਕਰਕੇ ਫਿਰ ਇੱਧਰ ਬੰਨੇ ਆਪਾਂ ਸਟੋਰੇਜ ਬਣਾਉਂਦੀ ਸੀ ਅਤੇ ਇਹ ਵੀ ਸਟੋਰੇਜ ਅਤੇ ਇੱਧਰ ਦੇ ਬੰਨੇ ਆਪਾਂ ਸ਼ਟਰ ਦੀ ਪ੍ਰੋਵੀਜ਼ਨ ਦਿੱਤੀ ਹੈ ਸ਼ਟਰ ਦੀ ਗੱਲ ਕਰੀਏ ਸ਼ਟਰ ਮੇਨ ਪਰਪਸ ਹੁੰਦਾ ਜਾਂ ਸ਼ਟਰ ਘਰ ਵਿੱਚ ਲੱਗਾ ਜਿਹੜੇ ਛੋਟੇ ਪਲੈਂਸ ਹੁੰਦੇ ਜਿਹੜੇ ਮੈਕਸੀ ਗ੍ਰੈਂਡਰ ਯੂਸਰ ਜਾਂ ਕਾਫੀ ਮੇਕਰ ਹੁੰਦਾ ਉਹ ਤੁਸੀਂ ਇਹਦੇ 'ਚ ਈਜ਼ੀਲੀ ਰੱਖ ਸਕਦੇ ਆ ਔਰ ਇਸ ਤੋਂ ਵੱਡੇ ਆਪਾਂ ਜਿਹੜੀ ਪ੍ਰੋਵੀਜ਼ਨ ਦਿੱਤੀ ਆ ਇਹ ਦਿੱਤੀ ਆ ਓਵਨ ਮੈਕਰੋ ਵੀ ਦਿੱਤੀ ਆ ਥੱਲੇ ਇਹਦੇ ਸਟੋਰੇਜ ਆ ਅਤੇ ਉੱਪਰਲੀ ਸਾਈਡ ਗੱਲ ਕਰੀਏ ਇਹ ਵੀ ਸਟੋਰੇਜ ਆ ਔਰ ਇੱਕ ਓਵਨ ਇਹ ਮੈਕ ਓਵਨ ਆ ਔਰ ਇਹ ਮੈਕਰੋ ਅੱਛਾ ਔਰ ਇਹ ਦੋਨੋਂ ਪਲੈਂਸ ਅਤੇ ਕਰੰਟਰ ਦੇ ਮੋਸਟਲੀ ਜਿੰਨੇ ਵੀ ਪਲੈਂਸ ਆਪਾਂ ਇੱਥੇ ਪ੍ਰੋਵਾਈਡ ਕਰਾਏ 4 ਸੀ ਇੱਕ ਚਿਮਨੀ 'ਚ ਹੋ ਗਿਆ ਚੁੱਲ੍ਹਾ ਹੋ ਗਿਆ ਜਾਂ 2 ਪਲੈਂਸ ਪੇ ਹੋ ਗਏ ਓਪਨ ਮੈਕਰੋ ਇਹ ਕਰੰਟਰ ਕੰਪਨੀ ਦੇ ਉਸ ਤੋਂ ਅੱਗੇ ਗੱਲ ਕਰੀਏ ਇਹ ਆਪਾਂ ਫਰਿੱਜ ਵਾਸਤੇ ਪ੍ਰੋਵੀਜ਼ਨ ਦਿੱਤੀ ਹੈ ਇਹ ਜਿਹੜੀ ਪ੍ਰੋਵੀਜ਼ਨ ਇਹਦੀ ਫਰਿੱਜ ਦੀ ਜਿੱਥੇ 40 ਇੰਚ ਫਰਿੱਜ ਤੁਹਾਡੀ ਈਜ਼ੀਲੀ ਲੱਗ ਜਾਊਗੀ ਔਰ ਇਹਦੇ ਬੰਨੇ ਇੱਕ ਓਪਨ ਕੈਬਨਟ ਚਾਹੀਦੀ ਇਹਦੇ 'ਚ ਤੁਸੀਂ ਆਪਦੇ ਡੈਕੋਰੇਟਿਵ ਆਈਟਮ ਕੋਈ ਵੀ ਰੱਖ ਸਕਦੇ ਹੋ ਜਿਹੜੀ ਫਰਿੱਜ ਦੀ ਪ੍ਰੋਵੀਜ਼ਨ ਮੋਸਟਲੀ ਆਪਣੇ 40 ਇੰਚ ਹੀ ਹੁੰਦੀ ਆ ਅਤੇ ਉੱਪਰ ਇਹਦੇ ਇੱਕ ਸਟੋਰੇਜ ਹੈ ਮਤਲਬ ਕਿਚਨ ਕਾਫੀ ਵੱਡੀ ਹੈ ਤੁਸੀਂ ਦੇਖੋਗੇ ਇਹ ਪਹਿਲਾਂ ਵੀ ਕਿਤੇ ਇੱਕ ਬਣੀ ਹੋਈ ਹੈ ਇਹ ਪਾਪਾ ਨਹੀਂ ਬਣਾਈ ਸੀ ਔਰ ਇਹ ਆਪਾਂ ਬਣਾਈ ਹਨ ਇਹ ਪਹਿਲਾਂ ਦੀ ਬਣੀ ਹੋਈ ਕਿਉਂਕਿ ਸਟੋਰੇਜ ਆਲਰੇਡੀ ਕਾਫੀ ਹੈਗੀ ਪਹਿਲਾਂ ਵੀ ਕਿਚਨ ਹੈਗੀ ਔਰ ਇਹਦੇ ਵੀ ਇੱਕ ਅਲੱਗ ਕਿਚਨ ਹੈਗੀ ਅਤੇ ਉਸ ਤੋਂ ਬਾਅਦ ਆਪਾਂ ਆਈਲੈਂਡ ਗੱਲ ਕਰਦੇ ਹਾਂ ਆਈਲੈਂਡ ਸਹੀ ਮੈਨੇ ਜੇ ਆਈਲੈਂਡ ਕਸਟਮਰ ਸਾਨੂੰ ਕਾਫੀ ਕਹਿੰਦੇ ਆ ਕਿ ਆਈਲੈਂਡ ਲਾਈਏ ਲਾਉਣਾ ਚਾਹੀਦਾ ਗਏ ਕਿ ਕਿਚਨ ਦਾ ਸਾਈਜ਼ ਤੁਸੀਂ ਏਡਾ ਰੱਖ ਕਰਕੇ ਫਿਰ ਆਈਲੈਂਡ ਵਧੀਆ ਲੱਗਦਾ ਦੇਖਣ ਨੂੰ ਵੀ ਵਧੀਆ ਲੱਗਦਾ ਔਰ ਇਹਦੇ ਆਈਲੈਂਡ ਦੇ ਇੱਧਰ ਸਾਈਡ ਇੱਕ ਬੰਨੇ ਆਪਾਂ ਇੱਧਰ ਬੰਨੇ ਚੀਰਾ ਲੱਗ ਰਹੀਆਂ ਲੋਅਰ ਲੱਗੀ ਹੈ ਇੱਥੇ ਚੀਰਾ ਲੱਗ ਜਾਂਦੀ ਕਿਉਂਕਿ ਇੱਧਰ ਵੀ ਸਾਈਡ ਇਹਦੀ ਸਟੋਰੇਜ ਹੈ ਜਿਹੜੀ ਮੇਨ ਮਤਲਬ ਦੋਨੋਂ ਸਟੋਰੇਜ ਦੋਨੇ ਪਾਸੇ ਤੁਸੀਂ ਯੂਜ਼ ਰੱਖ ਸਕਦੇ ਹਾਂ ਇਹਦੇ ਜੀ ਪਲੇਟ ਰੇਟ ਡਬਲ ਦਿੱਤਾ ਹੋਇਆ ਮਤਲਬ ਦੋਨੇ ਬੰਨੇ ਸਟੋਰੇਜ ਹੈਗੀ ਹੈ ਆਈਲੈਂਡ ਹੈਗੀ ਇਹ ਜੀ ਮੈਂ ਤੁਹਾਨੂੰ ਸਾਰੀ ਕਿਚਨ ਦਿਖਾਤੀ ਹੈ ਨਾ ਕਿਚਨ ਆਪਣੀ ਟੋਟਲੀ ਫੈਕਟਰੀ ਮੇਡ ਬਣੀ ਹੈ ਜੇ ਤੁਸੀਂ ਮੈਂ ਜਿਹੜੀ ਵੀਡੀਓ ਨਾਲ ਚੱਲਦੀ ਦੇਖਦੇ ਪੂਰੀ ਫੈਕਟਰੀ ਦੀ ਹੈ ਫੈਕਟਰੀ ਦੇ ਵਿੱਚ ਬਣ ਕੇ ਪੂਰੀ ਮਸ਼ੀਨਾਂ ਦੇ ਨਾਲ ਬਣ ਕੇ ਇਸ ਜਗ੍ਹਾ 'ਤੇ ਲੱਗੀ ਆ
ਔਰ ਕਿਚਨ ਫਿਟਿੰਗ ਦੀ ਪ੍ਰੋਸੈਸਿੰਗ ਦੀ ਗੱਲ ਕਰੀਏ ਸਿਰਫ 2 ਤੋਂ 3 ਦਿਨ ਦਾ ਲੱਗਦਾ ਇਹਦੇ ਕਿਚਨ ਦਾ 3 ਦਿਨ ਦਾ ਪ੍ਰੋਸੈਸ ਕਰਨ ਬੇਸਿਕਲੀ 2 ਤੋਂ 3 ਦਿਨ ਵਿੱਚ ਫਿਨਿਸ਼ ਹੋ ਜਾਂਦੀ ਹੈ ਪੱਥਰ ਲੱਗਣ ਤੋਂ ਮਗਰੋਂ 1 ਦਿਨ ਔਰ 1 ਦਿਨ ਪੱਥਰ ਲੱਗਣ ਤੋਂ ਪਹਿਲਾਂ ਹਨਾ ਅਤੇ ਬਾਕੀ ਸਰਵਿਸ ਪੂਰੇ ਨੌਰਥ ਇੰਡੀਆ ਹੈਗੀ ਤੁਸੀਂ ਕਿਤੇ ਵੀ ਕਿਚਨ ਲਗਵਾ ਸਕਦੇ ਹਾਂ ਅਤੇ ਬਾਕੀ ਕਿਚਨ ਕਿੱਦਾਂ ਦੀ ਲੱਗੀ ਤੁਸੀਂ ਦੱਸਣਾ ਜਿਵੇਂ ਵੀਡੀਓ ਸ਼ੇਅਰ ਜ਼ਰੂਰ ਕਰਦੇ ਰਹੋ ਚੈਨਲ ਜ਼ਰੂਰ ਸਬਸਕ੍ਰਾਈਬ ਕਰਦੇ ਰਹੋ ਮਟੀਰੀਅਲ ਦੀ ਗੱਲ ਕਰੀਏ HDHMR ਪਲੱਸ ਅਕ੍ਰੈਲਿਕ ਜਿਹੜੀ ਫਿਨਿਸ਼ ਮੈਟ ਔਰ ਜਿਹੜਾ ਹਾਰਡਵੇਅਰ ਹਾਈ ਗੋਲਡ ਬ੍ਰਾਂਡ ਔਰ ਜਿਹੜੇ ਸ਼ੋਪਰ ਜਾਂ ਟੈਨਨ ਲੱਗੇ ਉਹ ਆਪਣੇ ਫਲੂਟ ਕੰਪਨੀ ਦੇ ਲੱਗੇ ਬਾਕੀ ਮਟੀਰੀਅਲ 10 ਸਾਲ ਦੀ ਗਰੰਟੀ ਕਿਸੇ ਵੀ ਚੀਜ਼ ਕੋਈ ਵੀ ਖਰਾਬੀ ਹੋਵੇ 10 ਈਅਰ 'ਚ ਆਪਾਂ ਫ੍ਰੀ ਆਫ ਕੋਸਟ ਚੇਂਜ ਕਰਕੇ ਦੇਵਾਂਗੇ ਬਾਕੀ ਕਿਚਨ ਤੁਸੀਂ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਵੇਖ ਕੇ ਜ਼ਰੂਰ ਦੱਸਿਓ ਨਾ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੱਗੀ ਆ ਅਤੇ ਜੇ ਤੁਸੀਂ ਵੀ ਇੱਦਾਂ ਦੀ ਕਿਚਨ ਬਣਾਉਣੇ ਚਾਹੁੰਦੇ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਜੀ 94640-10-108 ਜ਼ਰੂਰ ਕੰਟੈਕਟ ਕਰਿਓ ਅਤੇ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਕਿਚਨ ਬਣਾ ਕੇ ਦੇਵਾਂਗੇ ਅਤੇ ਵੀਡੀਓ ਦੇਖਣ ਲਈ ਧੰਨਵਾਦ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਮਿਲਦੇ ਫਿਰ ਅਗਲੀ ਵੀਡੀਓ ਸਤਿ ਸ਼੍ਰੀ ਅਕਾਲ।